الساعات وفي كل الساعات من ساعات الليل والنهار وليا وحافظا وقائدا وناصرا ودليلا وعينا حتى تسكنه أرضك طوعا وتمتعه فيها طويلا يا رب محمد وآل محمد صل على محمد وآل محمد وأجل فرج آل محمد يا كشف الكرب عن وجه الحسين عليه السلام اکشف کربی و کرب المومنین بحق احیق الحسین علیہ السلام و یا ابل فضل العباس ادرکنی فی سبیل اللہ دعا منگنا بانیان مجلس سادات ازام دی پرحلو صف ماتم اچھائی خرچ اخراجات لنگر نیاز آل محمد اپنی پاک بارگج قبول تے منظور فرماویں آمین سارے آکھے کرو چھویں معصوم فرمین دعا مستجاب ہوندیاں تمام احباب دا ٹورایا آل محمد پاک اپنی پاک بارگج قبول تے منظور فرماویں مجلس پاک دا ثواب پیر دلدار شاہ صاحب دے مرحومین دے مولا نام اعمال چ درج فرما پاک مولا انہاں نوں جوارے سرکار مظلوم کربلا چ جگہ عنایت فرما جڑے بے اولاد ہن صدقہ جناب رباب دی اجڑی تہالی جھولی دا مولا اولاد نورین عطا فرما جڑے بے رزقن مولا رزق وسیع عطا فرما جڑے پریشان حالن مولا پریشانیاں دور فرما جڑے بے گناہ قیدن صدقہ اسیر بغداد دی بے گناہ قید دا مولا جلد رہائی عطا فرما بارہویں کا حجت دوراں ولی الاسر بقیت اللہ باہر میں بادشاہ دا ظہور جلد فرما سو تمام شیعہ نو انہاں دی زیارت دے قابل بنا ربنا تقبل منا انک انت السمیع العلیم وتب علینا انک انت التواب الرحیم رب صلی علی محمد و آل محمد واجل فرج آل محمد صلوات بواز بلند پڑھو چلو ٹھیک ایک چھوٹی جی گزارش ہے جڑے حضرات پیچھے بیٹھے ہوئے تھے آ جاؤ ساری جگہ حالی ادھر مجلس دا ماحول بن جائے آ جاؤ تسی نظر اللہ نیاز حسین آ جاؤ بڑی مہربانی ذرا مجلس کا ماحول بن جائے آگے نہیں چلو ٹھیک نعرہ تکبیر نعرہ رسالت نعرہ حیدری آل محمد دشمن تلانت صلوات سارے حضرات واجب سمجھ کے پڑھو اجازت بابا جی نوکر شروع کرانا جناب مَسَلَّاهُ لَا حَوْلَ وَلَا قُوَّةَ إِلَّا بِاللَّهِ الْعَلِيِّ الْعَظِيمِ بِسْمِ اللَّهِ الرَّحْمَنِ الرَّحِيمِ بَوَازِ بُلَانْدُ سَلْوَاتِ ٹھیک سی پہلے جی الحمد للہ الذی نور قلوبنا بمثواب الحسین علیہ السلام مظلوم حسین دی ذات صلوات بی بی آدی میڈائی او صفا خیر دائے نئی وطان تے قبر نصیبے وہ میں نکھڑ کے مرنا ہے شام دراتے تے کون پیو دا شہر نصیبے رو رو گیا دن میں دمات سنے پڑ فاتحہ چھوڑے وہ میں دہن حالات عجیب رو رو گیا دن تے کون راہیان اطلاع دے سنو مر گئی آئی بھین غریب مرحبا مرحبا کوئی غم نہ دیکھو مظلوم نہ دکھاں دا صدقہ بڑے درد آلے مومنوں تواری محبت دیکھ کے
ਇੱਕ ਹੋਰ ਵਾਇਣ ਪੜ੍ਹਨਾ ਚਾਹੁੰਦਾ ਕਾਇਮ ਲਾਕ ਤੇ ਕੋਈ ਮਸਤੂਰ ਮਰੇ ਭਾਵੇਂ ਹੋਵੇ ਕੋਈ ਸ਼ਹਿਜ਼ਾਦੀ ਉਹ ਕੂ ਕਫਨ ਪਵੇਂਦਨੀ ਪੇ ਕੇ ਘਰ ਦਾ ਰਸਮ ਹੈ ਕੁੱਲ ਦੁਨੀਆ ਦੀ ਉਹ ਸ਼ਾਮ ਦੇ ਬਹਰੂ ਰੁਲ ਰੁਲ ਕੇ ਮਰ ਗਈ ਆਈ ਦੀ ਜ਼ਹਰਾ ਦੀ ਉਹ ਤੇ ਕੂ ਕਫਨ ਸਜਾਦ ਪਵਾ ਨਹੀਂ ਸੰਗਿਆ ਵਾ ਕਿਸਮਤ ਆਉਣ ਦੀ ਮਾਦੀ ਮਰਹਬਾ ਦੋ ਲਫ਼ਜ਼ ਤਮਹੀਦ ਦੇ ਮੈਂ ਨੋ ਕਰਾਂ ਜੀ ਥੋੜ੍ਹਾ ਮਾਹੌਲ ਬਣਾਓ ਨਾ ਇਬਤਦਾਏ ਮਜਲਿਸ ਕਾਇਮ ਲਾਕ ਤੇ ਕੋਈ ਮਸਤੂਰ ਮਰੇ ਭਾਵੇਂ ਹੋਵੇ ਕੋਈ ਸ਼ਹਿਜ਼ਾਦੀ ਉਹ ਕੂ ਕਫਨ ਪਵੇਂਦਨੀ ਪੇ ਕੇ ਘਰ ਦਾ ਰਸਮ ਹੈ ਕੁੱਲ ਦੁਨੀਆ ਦੀ ਉਹ ਸ਼ਾਮ ਦੇ ਬਹਰੋਂ ਜ਼ਹਰਾ ਦੀ ਰੋ ਰੋ ਗਿਆ ਦਿਨ ਤੈਂ ਕੋ ਕਫਨ ਸਜਾਦ ਪਵਾ ਨਹੀਂ ਸੰਗਿਆ ਵਾ ਕਿਸਮਤ ਆਉਣ ਦਿਮਾਗ ਬਸ ਦੋ ਲਫ਼ਜ਼ ਤਮਹੀਦ ਦੇ ਇੱਕ ਵੇਣ ਪੜ੍ਹ ਕੇ ਜਿਤਨਾ ਬਾਈ ਹੁਕਮ ਕੀਤਾ ਹੈ ਮੈਂਬਰ ਪਰ ਛੋੜੇ ਨਾ ਜੁਮਲਾ ਪੀਰਦਵਾਰ ਸ਼ਾਹ ਜੀ ਮੈਂ ਉਸ ਮਖਦੂਮਾਂ ਦਾ ਪੜ੍ਹਨਾ ਚਾਹੁੰਦਾ ਜਿਹੜੀ ਸ਼ਾਮ ਵਿੱਚ ਰੁੱਲ ਕੇ ਮਰ ਗਈ ਮਰਹਬਾ ਜਿਹਦਾ ਲਕਬੀ ਉਮਲ ਮਸਾਹਿਬ ਜਾਂ ਜ਼ਿੰਦਗੀ 'ਚ ਖੁਸ਼ੀ ਨਹੀਂ ਦਿੱਤੀ ਬੇਪਲਾਣੇ ਉੱਠ ਦੀ ਕੰਢ 'ਤੇ ਨਮਾਜ਼ ਪੜ੍ਹੀ ਮੇਰੀ ਮਖਦੂਮਾਂ ਮੇਰੀ ਸਾਇਣ ਦੀ ਬਾਬਾ ਜੀ ਆਵਾਜ਼ ਆਉਂਦੀ ਹੈ ਸਜਾਦ ਜੀ ਫੁੱਪੀ ਅੰਮਾ ਮੇਰਾ ਸੋਹਣਾ ਪੁੱਤਰ ਉੱਠ ਖੜਦਾ ਨਹੀਂ ਤਾਂ ਮੈਂ ਨਮਾਜ਼ ਪੜ੍ਹਨੀ ਹੈ ਇਮਾਮ ਸਜਾਦ ਫਰਮੈਨ ਫੁੱਪੀ ਅੰਮਾ ਤੁਸਾਂ ਨਮਾਜ਼ ਪੜ੍ਹੋ ਮੈਂ ਇਮਾਮ ਹੋ ਕੇ ਵਾਅਦਾ ਪਿਆ ਕਰਨਾ ਜਿਹੜੇ ਪਾਸੇ ਉੱਠ ਫਿਰ ਸੀ ਉਸੇ ਪਾਸੇ ਕਿਬਲਾ ਫਿਰ ਸੀ ਮਰਹਬਾ ਭਲਾ ਹੋਵੇ ਭਲਾ ਹੋਵੇ ਦਰਬਾਰਾਂ 'ਚ ਰੁੱਲੀ ਬਾਜ਼ਾਰਾਂ 'ਚ ਰੁੱਲੀ ਲੋਕੜੀ ਵਾਲਿਓਂ ਕਿਤਾਬ ਦਾ ਨਾਂ ਜ਼ੈਨਬੇ ਕੁਬਰਾ 4 ਸਾਲਾਂ ਦਾ ਸਿੰਨ ਮਲਕ ਸ਼ਾਮ ਦਾ ਮੇਰੀ ਮਖਦੂਮਾਂ ਦੀ ਆਵਾਜ਼ ਆਉਂਦੀ ਹੈ ਬਾਬਾ ਮੈਂ ਨਾਨੇ ਦੀ ਮਜ਼ਾਰ 'ਤੇ ਵੰਜਣਾ ਹੈ ਇਮਾਮ ਅਲੀ ਫਰਮੈਨ ਮੇਰੇ ਦੀ ਰਾਤ ਹੋਣ ਦਾ ਇੰਤਜ਼ਾਰ ਕਰ ਹਾਏ ਰਾਤ ਹੋ ਗਈ ਮਖਦੂਮਾਂ ਦੀ ਆਵਾਜ਼ ਆਉਂਦੀ ਹੈ ਬਾਬਾ ਰਾਤ ਹੋ ਗਈ ਹੈ ਸੱਜੇ ਸਰਕਾਰ ਹਸਨ ਖੱਬੇ ਜਨਾਬ ਹੁਸੈਨ ਦਰਮਿਆਨ 'ਚ ਮਲਕ ਸ਼ਾਮ ਇੰਜ ਟੁਰਨ ਦਾ ਇਰਾਦਾ ਕੀਤਾ ਨਹੀਂ ਇਮਾਮ ਹਸਨ ਫਰਮੈਨ ਲਾਹਦਾ ਠਹਿਰ ਵੰਜੋ ਬੀਬੀਆ ਦੀ ਹੁਣ ਕਿਆ ਗੱਲ ਏ ਆਵਾਜ਼ ਆਉਂਦੀ ਏ ਮੈਨੂੰ ਪਤਾ ਕਰਨ ਦਿਓ ਪਹਿਲੇ ਕਬਰ ਤੋਂ ਚਰਾਗ ਬੁਝਾਓ ਮੱਤਾਂ ਕੋਈ ਬਹਿ ਕੇ ਕੁਰਾਨ ਦੀ ਤਿਲਾਵਤ ਬੈਠਾ ਨਾ ਕਰੇਂਦਾ ਹੋਵੇ ਬਾਬਾ ਜੀ ਜਿਹੜੇ ਬਹਿਰਾ ਇਹ ਬਰਦਾਸ਼ਤ ਨਹੀਂ ਕਰੇਂਦੇ ਜੇ ਸਾਡੇ ਭੈਣ ਦੇ ਕੰਨਾਂ 'ਤੇ ਆਵਾਜ਼ ਕਹਿੰਦੇ ਕੁਰਾਨ ਪੜ੍ਹਨ ਦੀ ਆਵੇ ਅੱਲਾ ਜਾਣੇ ਕਿਵੇਂ ਬਰਦਾਸ਼ਤ ਕਰੇਂਦੇ ਰਹਿਣ ਜਿੱਦਾਂ 5 ਲੱਖ ਬਦਮਾਸ਼ ਆਈ ਨਕਾਲ ਨਕਲਾਂ ਪੇ ਕਰਦੇ ਆਏ ਨਾ ਬਾਜੇ ਪੇ ਵੱਜਦੇ ਆਏ ਨਾ ਬਿਗਲ ਪੇ ਵੱਜਦੇ ਆਏ ਨਾ ਬਦਮਾਸ਼ ਨੱਚਦੇ ਆਏ ਨਾ ਇੱਕ ਬੈ ਤੋਂ ਲੈ ਕੇ ਹੱਸ ਹੱਸ ਕੇ ਆਦ ਰਹੇ ਨਾ ਮਾਰੋ ਜਿਨ ਟੁਰਨ ਦਾ ਵੱਲ ਨਹੀਂ ਆਉਂਦਾ ਉਹ ਬਾਗੀ ਦੀ ਵੱਡੀ ਭੈਣ ਮਰਹਬਾ ਮਰਹਬਾ ਬਸ ਇੱਕ ਲਫ਼ਜ਼ ਤਮਹੀਦਾ ਤੇ ਇੱਕ ਵੈਣ ਜਿੱਥੇ ਬਾਬਾ ਜੀ ਰਾਤ ਦੀ ਤਾਰੀਕ 'ਚ ਨਾ ਸਮਝਣਾ
ਉੱਥੇ ਚਿੱਟੇ ਦੀ ਗਈ ਜਿੱਥੇ ਬਰਜਾਈਆਂ ਨਾਲ ਜਿੱਥੇ ਬਿਰਾਵਾਂ ਨਾਲ ਨਹੀਂ ਸਮਝਣਾ ਉੱਥੇ ਬਰਜਾਈਆਂ ਨਾਲ ਗਈ ਉਹ ਜਿੱਥੇ ਪਰਦਾ ਕਰਕੇ ਨਾਏ ਸਮਝਣਾ ਰੱਬੇ ਅਕਬਰ ਦੀ ਕਸਮੇ ਉੱਥੇ ਚਾਦਰ ਲੁਟਾ ਕੇ ਗਈ ਦੂਜੀ ਵਾਰੀ ਸ਼ਾਮ ਆਈ ਮੇਰੀ ਮਖਦੂਮਾ ਇੱਕ ਬਾਗ ਵਿੱਚ ਕਿਆਮ ਕੀਤਾ ਜਨਾਬ ਫਿਜ਼ਾ ਦੇ ਪਾਸ ਵੇਖ ਕੇ ਆਦੀ ਮੈਂ ਫਿਜ਼ਾ ਪੱਤਾ ਕਰ ਪੱਤੇ ਜਦੋਂ ਪਹਿਲੀ ਦਫ਼ਾ ਸ਼ਾਮ ਆਇਆ ਇਸ ਬਾਗ ਵਿੱਚ ਇੱਕ ਤਗਰ ਨਾਮੀ ਦਰਖਤ ਆਈ ਜਿਹਦੇ ਨਾਲ ਮੇਰੇ ਬਿਰਾ ਹੁਸੈਨ ਦੇ ਸਾਰਾ ਲਿਸਾਨ ਖੜੀ ਕੀਤੀਆਂ ਨੇ ਅੰਮਾ ਪੱਤਕਰ ਦਰਖਤ ਮੌਜੂਦ ਹੈ ਜਾਂ ਕੋਈ ਨਾ ਉਹ ਸਦਾਤ ਗੈਰੇ ਸਦਾਤ ਜਨਾਬ ਫਿਜ਼ਾ ਵੇਖੇ ਕਿਆ ਦਰਖਤ ਦੀ ਹਰ ਟਹਿਣੀ ਚੋਂ ਹਰ ਪੱਤੇ ਚੋਂ ਤਾਜ਼ਾ ਖੂਨ ਦੇ ਕਤਰੇ ਪਿਡਾਉਂਦੇ ਨੇ ਕੋਈ ਸਫੇਦ ਰੰਗ ਦੇ ਪੱਖੀ ਏਨ ਆਪਣੇ ਪਰ ਮਸ ਕਰੇਂਦੇ ਨੇ ਤੜਪ ਤੜਪ ਕੇ ਜ਼ਮੀਨ 'ਤੇ ਜਾਣ ਕੇ ਮਾਰ ਪਾਉਂਦੇ ਨੇ ਅਕਲ ਮਾਰ ਕੇ ਆਦੀਆਂ ਲੀ ਦੀਦੀ ਆ ਬਿਰਾ ਦਾਇਦਾ ਮੋਇਦਾ ਕੱਪ ਪੱਖੀ ਮਰਦੇ ਪੈ ਨੀ ਭੈਣ ਜਾਓ ਜੀਂਦੀ ਵਧੀ ਹੋਈ ਮਰਹਬਾ ਮਰਹਬਾ ਉਹ ਸਦਾ ਉਹ ਦੁਗੈਰੇ ਸਦਾ ਉਹ ਜਿਵੇਂ ਜੋ ਮਲਕ ਜਾਮ ਸੁਣਿਆ ਤ੍ਰਿਕੇ ਕਦਮ ਜਾਓਗੇ ਤੁਰੀਏ ਬਾਬਾ ਜੀ ਤੁਰੀ ਜਾਂਦੀ ਕਸਮ ਇੰਜ ਗੱਲ ਨਾ ਲਾਏ ਦਰਖਤ ਨੂੰ ਅਕਲ ਮਾਰ ਕੇ ਆਦੀਏ ਹਾਏ ਹੁਸੈਨ ਭੈਣ ਰੁੱਲ ਗਈ ਉਹ ਸਦਾ ਉਹ ਦੁਗੈਰੇ ਸਦਾ ਉਹ ਏਡਾ ਦੁੱਖ ਵਹਿਣ ਕੀਤੇ ਮਲਕਿਆਮ ਦਰਖਤ ਸੁੱਕ ਗਏ ਉਹ ਸੈਦ ਮਾਵੀ ਦੇ ਜ਼ਬਾਬ ਜੀ ਨਾਲ ਬਾ ਉਹਦਾ ਮਾਲੀ ਬੈਠੇ ਕਿਤਾਬ ਜਨ ਨਾਮ ਜ਼ੁਬੈਰ ਬਿਨ ਤਮੀਮ ਲਿਖਿਆ ਹੈ ਉਹ ਸੈਦਾਂ ਇਸ ਬੇਲਚਾ ਜਾਏ ਇਹੋ ਜਿਹਾ ਅਜਰੇ ਰਿਸਾਲਤ ਮਲਕਿਆਮ ਨੇ ਦਿੱਤਾ ਹੈ ਮੇਰੀ ਜ਼ਾਇਨ ਦੇ ਦੋਵੇਂ ਹੱਥ ਛੁੱਟ ਗਏ ਜਿਵੇਂ ਜੋ ਜਨਾਬ ਫਿਜ਼ਾ ਦੀ ਨਿਗਾਹ ਭਈ ਅਕਲ ਮਾਰ ਕੇ ਆਦੀਏ ਸਜ ਮਰ ਗਈ ਆਵਾਜ਼ ਆਉਂਦੀ ਹੈ ਸਫ਼ਰ ਆਉਂਦੀ ਸੰਗਦਣ ਮਰ ਗਈ ਜਿਵੇਂ ਜੋ ਇਮਾਮੇ ਸਜਾ ਉਹਦੇ ਲਫ਼ ਸੁਣੇ ਬਸ ਆਖਰੀ ਵੈਣ ਜਨਾਬ ਫਿਜ਼ਾ ਦੇ ਕੋਲ ਆ ਗਏ ਆਦਨ ਅੰਮਾ ਮੈਂ ਦਾ ਮੁਹਰਮ ਨੂੰ ਨਹੀਂ ਮੈਂ ਅੱਜ ਯਤੀਮ ਹੋ ਗਿਆ ਉਹ ਮੇਰੀ ਮਾਂ ਜੰਗਲਾਂ ਹੀ ਰੁੱਲ ਕੇ ਮਰ ਗਈ ਹੈ ਬਾਬਾ ਜੀ ਰੂਹ ਪਰਵਾਜ਼ ਕਰ ਗਿਆ ਹੈ ਹੁਣ ਜਵਾਨੋ ਗੁਸਲ ਨਾ ਪੜਦਾ ਕਿਵੇਂ ਹੋਇਆ ਉਮਦੀ ਬੰਦਾ ਬਸ ਨੂਰ ਦੀਆਂ ਕੈਨਾਤਾਂ ਲੱਗ ਗਈਆਂ ਨੇ ਇਮਾਮੇ ਸਜਾਦ ਪਾਣੀ ਦੇਂਦੇ ਪੈਣ ਜਨਾਬ ਫਿਜ਼ਾ ਮਲਕੇ ਸ਼ਾਮ ਦੇ ਮਈਅਤ ਦੇ ਪਾਣੀ ਪਾਏ ਜਿਹੜਾ ਮੂੰਹ ਦੇ ਪਾਣੀ ਪਾਏ ਮਲਕੇ ਸ਼ਾਮ ਦੇ ਮਈਅਤ ਹਲ ਗਈ ਅਕਲ ਮਾਰ ਗਏ ਆਦੀ ਉਹ ਜਵਾਨੋ ਲਭ ਜੋ ਮੁਕਰ ਗੋਇਨ ਬਾਬਾ ਜੀ ਤੁਹਾਡੀ ਜਾਦੀ ਕਸਮ ਲਭ ਜੋ ਹੱਲੇ ਜਨਾਬ ਫਿਜ਼ਾ ਗਾਨ ਲਾਏ ਹੱਲੇ ਹੱਲੇ ਵਾਉਸ ਵੀ ਆਦੀ ਅੰਮਾ ਉਹ ਮੈਂ ਤੇ ਪਾਣੀ ਨ ਪਾ ਮੈਂ ਦੇ ਤਸੇ ਮਰ ਗਏ ਆਵਾਜ਼ ਆਉਂਦੀ ਹੈ ਪਾਣੀ ਨ ਪਾ ਮੈਂ ਅਸਗਰ ਦੀ ਫੁੱਫੀਆਂ ਹਲੋ ਹਲੋ ਇਹ ਕੌਣ ਸੀ ਮਸਤੂਰ ਹੈ ਕਿਆ ਮੰਗ ਰਹੀ ਹੈ ਹਰ ਸਾਹਿਬ ਇੱਜ਼ਤ ਸੇ ਰਿਦਾ ਮੰਗ ਰਹੀ ਹੈ ਹਮ ਕੈਸੇ ਕਹੇ ਦੀਨ ਮੁਕੰਮਲ ਹੋਆ ਮੋਹਸਿਨ ਜ਼ੈਨਬ ਤੋਂ ਅਬ ਵੀ ਆਪਣੀ ਰਿਦਾ ਮੰਗ ਰਹੀ ਹੈ ਇਸ ਜ਼ਾਕਿਰ ਬੈਦ ਜਨਾਬ ਯਾਸਰ ਅਬਾਸ ਕਰਬਲਾਈ ਹੁਣ ਜਨਾਬ ਦੇ ਸਾਹਮਣੇ ਮੁਲਕ ਪਾਕਿਸਤਾਨ ਦਾ ਇੱਕ ਬਹੁਤ ਬੜਾ ਨਾਮ ਸਲਾਮ ਸਲਵਾਤੋ ਕਾਲੇ ਹੇ ਵਾਲਾ ਅਬਾਏ ਹੀ ਫਿਹਾਦ ਹਿਸਾਤ ਅਤੇ ਵਫੀ ਕੁਲੇ ਸਾਤ ਮਿਨ ਸਾਤ ਲੈ ਲੇ ਵੰਨਾ ਹਾਰ ਵਲੀਓਂ ਵਾ ਹਫਿਜ਼ੋਂ ਵ ਕਾਇਦੋਂ ਵ ਨਾਸਿਰੋਂ ਵ ਦਲੀਲੋਂ ਵਾ ਇਨਾ ਹਤਾ ਤੁਸਕੇ ਨਾ ਹੂ ਅਰਜ਼ਾ ਕਾ ਤਵਨ ਵ ਤੁਮੱਤਿਆ ਫੀ ਹਾ ਤਵੀਲਾ ਯਾ ਰੱਬਾ ਮੁਹੰਮਦ ਇਮਵਾਲੇ ਮੁਹੰਮਦ ਰੱਬੇ ਸਲੇ ਅਲਾ ਮੁਹੰਮਦ ਇਮਵਾਲੇ ਮੁਹੰਮਦ ਵਾਜਲ ਫਰਜ ਆਲੇ ਮੁਹੰਮਦ ਸਲਵਾ ਸਾਰੇ ਬਾਵਾ ਦੇ ਬੁਲੰਦ ਪੜੋ ਅਲਾ ਹੁਮਾ ਸਲੇ ਅਲਾ ਅਜ਼ੀਮ ਇਬਾਦਤ ਹੈ ਸਾਰੇ ਸਲਵਾਤ ਪੜ ਲਓ ਅਲਾਹੁਮਾ ਸੱਲੇ ਅਲਾ ਵਸਦੇ ਰਹਿਣ ਯਾ ਅਲੀ ਕਹਿਣ ਵਾਲੇ ਉਹ ਜਾਈ ਵਸਣ ਉਹ ਘਰ ਵਸਣ ਜਿੱਥੇ ਪੰਜਾਂ ਬਾਰਾਂ ਚੌਦਾਂ ਦਾ ਜ਼ਿਕਰ ਹੁੰਦਾ ਹੈ ਚਾਰ ਲਾਈਨਾਂ ਤੋਂ ਨੌਕਰੀ ਪਾਕ ਦਾ ਆਗਾਜ਼ ਕਿਉਂਕਿ ਮਾਹੇ ਰਬੀ ਉਲ ਅਵਲ ਗੁਜ਼ਰਿਆ ਹੈ ਅਤੇ ਬੜਾ ਬਰਕਤਾਂ ਵਾਲਾ ਮਹੀਨਾ ਕਿ ਮੇਰਾ ਰਸੂਲ ਹਮੇਸ਼ਾ ਕਮਾਲ ਕਰਤਾ ਹੈ
میرا رسول ہمیشہ کمال کرتا ہے جو فیصلہ بھی کرے بے مثال کرتا ہے میرا رسول ہمیشہ کمال کرتا ہے جو فیصلہ بھی کرے بے مثال کرتا ہے میرے رسول کو شمس و قمر سے مت پہچان کیوں ایسے کام تو ان کا بلال کرتا ہے دوویں ہاتھ بلند حیدری ٹائم بالکل تھوڑا ہے اجازت ہے نوکری پاک دا آغاز کراں صلوات بابا دے بلند پڑھو تھوڑی جی کو دے آ جا اعوذ باللہ من الشیطان الرجیم بسم اللہ کرباؤں فشاہدن نجوہ مالک کل ملک ود برہو تدبیراؤ سلوات السلام اشرف الانبیاء رسول المسدد والمصطفی الامجد والمحمود الاحمد سیدنا و نبینا و شفیع ذنوبنا و طبیب قلوبنا بالقاسم محمد حضرت عمران دی جتی تو کائنات دی ہر شے وارا زندہ و سلامت رو زندگیوں میں مولا رنگ لاوے ذکر نصیب ہوئے تسی بھی جیو انکل جی خطبے دے بعد بسم اللہ بھائی جان اجازت ہے سرکار عمران دی شان چار لینا سناوا حضرت عمران دی جتی تو کائنات دی ہر شے وارا حضرت عمران دی جتی تو کائنات دی ہر شے وارا اون دی شان گٹایا نہیں گٹ دی پونکن مروان ہزارا تے گن ہاتھ وچ لتر لانت دا موتے نو سو مارا تُو فتوے اوندے او لے دائیں جیندے پتر امام انبار کیا کہنے بھائی نا ہتھاں دے دوویں ہاتھ بلان دو آئے داری زندہ اوسا دوویں ہاتھ بلان دو آئے داری کیا کہنے توڑے میارے سماد دے سلام ہے تو انہوں اجازت ہے ایک سیدھا سنا ماں سلوات باوازو بلند پڑھ لو
इजाजत की हातिर मुहम्मद खड़ा है। कोई तौज़ीह तशरीह नहीं, कोई नसर नहीं, टाइम अगे थोड़ा है ते मैं सीधा जनाब की नज़र करके ते सलाम। इजाजत की हातिर मुहम्मद खड़ा है, इजाजत की हातिर मुहम्मद खड़ा है। खुदा जाने ज़रा हकीकत में क्या है। जिंदा सलामत रहो। इजाजत की हातिर मुहम्मद खड़ा है। सानी सुनिए ना दे मौला। इजाजत की हातिर मुहम्मद खड़ा है, खुदा जाने ज़रा हकीकत में क्या है। नबी कह रहे हैं ये हैरुल निसा है, कुरान कह रहा क्या कहने भाई ना हाथा दे बिस्मिल्लाह करा दोवे हाथ बुलंद हाय दरी जिंदा सलामत रहो। जिंदगी होवे मौला रंग लावे मुल पा छे अल्लाह की कसम एक्सी दे दा मेरी औकात तो वध के हौसला अफजाई की जे। इजाजत की हातिर मोहम्मद खड़ा है, खुदा जाने ज़हरा हकीकत में क्या है। नबी कह रहे हैं ये हैरुल निसा है, कुरान कह रहा है हिजाब हुदा है। बगैर किसी तौज़ीह तशरीह दे शेर जनाब दी नज़र करना चाहना। यूं तेरा जहां में करम घूमता है के शबीर तेरे कदम चूमता है। क्या कहने भाई ना हाथा दे। यूं तेरा जहां में करम घूमता है के शबीर तेरे कदम चूमता है। अलम जिसका मुश्किल कुशा बन गया है, वो गाजी तुम्हारी दुआ से मिला है। क्या कहने भाई दो में हाथ बुलंद करके हैदरी जिंदा सलामत रहो। अगला शेर भी बगैर किसी तौज़ीह तशरीह दे। मुबाहले में अपनी सदाकत दिखाओ, कहां कौम ईसा को जल्दी बुलाओ। खुदा का जिसे तुम पिसर कह रहे हो, वो मरियम ने ज़हरा के दर से लिया है। सलवात एक बाबा दोवे हाथ बुलंद हाय दरी। एक सलवात बाबा दे बुलंद पढ़ लो। एक शेर और दोड़ा एक बार च पढ़ना एक कोई। एक शेर होर कसीदे दा सुनावा सलवात बाबा दे बुलंद पढ़ो। जेड़ी अज मैं सुनानी गल अच्छे आंदी है। एक शेर कसीदे दा ते सलाम। जेड़ी अज मैं सुनानी गल अच्छे आंदिए, सोने रब ते रसूल दया सके आंदिए। जेड़ी अज मैं सुनानी गल अच्छे आंदिए। दोवे हाथ बुलंद हाय दरी। जिंदा सलामत रहो। बुजुर्गो जेड़ी अज मैं सुनानी गल अच्छियां दी है, सोने रब ते रसूल दे सकियां दी है। जेड़ा अच्छियां दी है सकियां दी आ रहा विच काफ़ी है। रैपीटिशन कसीदे दा अगों जेड़ा इहदे मुकाबले ते काफ़ी आ रहा है, रैपीटिशन आ रहा। मैं जनाब दी नज़र करना चाहना। तौज़ीह तशरीह मैं थोड़ी कर देवां कि नबी पाक जदों मुबाले चो वापस आए ते जेड़े नाल नहीं सन जा सके उन्हां दी आपस च मीटिंग कट,
ਉਹ ਇੱਕ ਦੂਜੇ ਨਾਲ ਤੇ ਫਿਰਦੇ ਨੇ, ਓਏ ਤੂੰ ਨਹੀਂ ਸਹਿ ਗਿਆ? ਅਗਵਾਂ ਦਾ ਮੈਨੂੰ ਆਖੀ ਜਾਣਾ ਤੇ ਤੂੰ ਤੂੰ ਵੀ ਤਾਂ ਇੱਥੇ ਲਗਾ ਫਿਰਦਾ ਸੈਂ। ਬੈਸ ਵਧੀਏ ਤੂੰ ਤੂੰ ਮੈਂ ਵਧੀਏ। ਉਸ ਬਹਿਸ ਦੇ ਦੌਰਾਨ ਇੱਕ ਚੰਗੇ ਲੰਮੇ ਕੱਦ ਵਾਲਾ ਭਾਈ ਆਇਆ। ਉਹ ਆਖਦਾ ਕਿਉਂ ਲੜਦੇ ਪਏ ਹੋ? ਸਾਰੇ ਆਉਂਦੇ ਨੇ ਤੂੰ ਰਾਵੇਂ ਨਾ, ਸਾਨੂੰ ਤਾਂ ਬੜਾ ਆਉਂਦਾ, ਸਾਨੂੰ ਜਾਣਾ ਜਾਣਾ, ਤੂੰ ਕਿਉਂ ਨਹੀਂ ਗਿਆ? ਅੱਛਿਆਂ ਦੀ ਇਹ ਸਕਿਆਂ ਦੀ ਰੈਪੀਟੇਸ਼ਨ ਦੇਣ 'ਚ ਦੇ। ਸਾਰੇ ਆਦਿ ਤੂੰ ਰਾਵੇਂ ਨਾ, ਸਾਨੂੰ ਤਾਂ ਬੜਾ ਆਉਂਦਾ, ਸਾਨੂੰ ਜਾਣਾ, ਤੂੰ ਕਿਉਂ ਨਹੀਂ ਗਿਆ? ਜਿਹੜਾ ਉਹ ਜਵਾਬ ਦਿੱਤਾ ਹੈ, ਤੁਰ ਜਾਣਾ ਸੀ ਮੁਬਾਲੇ ਵਿੱਚ ਨਾਲ ਬਾਉਦਾਇਕ, ਉਹ ਗੱਲ ਨੇ ਮੈਨੂੰ ਬਸ ਰੋਕ ਛੱਡਿਆ, ਪਤਾ ਮੈਨੂੰ ਲੱਗਾ ਉੱਥੇ ਗੱਲ ਸੱਚਿਆਂ ਦੀ ਜਿਹੜੀ ਅੱਜ ਮੈਂ ਸੁਣਾਣੀ। ਦੋਵੇਂ ਆ ਦੁਬਲਾਂ ਦਾ ਹੈਦਰੀ ਬਾਬਾ ਸਾਹਿਬ ਬੁਲੰਦ ਸਲਵਾਤ ਪੜ੍ਹੋ ਜੀ। ਇਹ ਸਨ ਜ਼ਾਕਰ ਅਲ ਬੈਲ ਜਨਾਬ ਜੀ ਬਿਲਾਲ ਰਤਨ ਆਫ ਕਾਸਮਾਬਾਦ ਚੂਹੇ ਮਲ। ਹੁਣ ਜਨਾਬ ਦੇ ਸਾਹਮਣੇ ਸਾਡੇ ਮਹਿਮਾਨ ਹਸਤੀ ਜਨਾਬ ਇਲਾਮਾ ਕਿਬਲਾ ਆਸਫ ਅਲੀ ਹੁਸੈਨੀ ਸਾਹਿਬ ਹਾਫ ਬੈਂਕ ਚੀਮਾ, ਔਰ ਇਹਨਾਂ ਦੇ ਫੌਰਨ ਬਾਅਦ ਸਾਡੇ ਇਲਾਕੇ ਦੀ ਬਿਹਤਰੀਨ ਸ਼ਖਸੀਅਤ ਖਤੀਬ